ਭਗਤ ਜਨ ਕਹਿ ਦਾਤਾ ਕਹਿ ਸੂਰ, ਨਹੀਂ ਤੋ ਜਨਨੀ ਬਾਂਝ ਰਹਿ ਕਾਹੇ ਗਵਾਵੇ ਨੂਰ। ਇਸ ਮਾਂ ਨੇ ਆਪਣਾ ਨੂਰ, ਇਸ ਪਿਓ ਨੇ ਆਪਣਾ ਨੂਰ ਨਹੀਂ ਗਵਾਇਆ। ਇਹਨਾਂ ਨੇ ਭਗਤ ਵੀ ਜੰਮਿਆ, ਇਹਨਾਂ ਨੇ ਸੂਰਮਾ ਵੀ ਜੰਮਿਆ, ਇਹਨਾਂ ਨੇ ਯੋਧਾ ਵੀ ਜੰਮਿਆ, ਕਿਉਂਕਿ ਫਕਰਾਂ ਦੇ ਵਿੱਚ ਸਾਰੇ ਗੁਣ ਇਹ ਨਪੁਰ ਨਹੀਂ ਹੁੰਦੇ ਨੇ, ਭਰਪੂਰ ਹੁੰਦੇ ਨੇ ਸਾਡੇ ਸਾਈਂ ਜੀ ਕਾਲਾ ਜੀ ਕਰੇ। ਤੁਝਸੇ ਵੀ ਪਰੇ ਜਾ ਨਿਕਲਾ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਆਪੇ ਰਾਂਝਾ ਹੋਈ, ਆਪੇ ਰਾਂਝਾ ਹੋਈ, ਰਾਂਝਾ ਰਾਂਝਾ ਕਰਦੀ ਨੀ ਮੈਂ। ਇੱਥੇ ਤੇ ਇੱਕ ਦੀ ਹੋਈ ਸੀ, ਇਹ ਸਾਰਾ ਸਾਰਾ ਟੱਬਰ ਹੀ ਰਾਂਝਾ ਹੋਇਆ ਫਿਰਦਾ, ਕਿਉਂ? ਇਹ ਕਿਰਪਾ ਏ, ਇਹ ਰਹਿਮਤ ਸਰਕਾਰਾਂ ਦੀ। ਕੋਈ ਕਹਿੰਦਾ ਮੇਰਾ ਪੁੱਤ ਜੰਮ ਕੇ DSP ਬਣ ਜਾਵੇ, ਕੋਈ ਕਹਿੰਦਾ ਮੈਂ ਕੋਟ ਪਿੰਡ ਪਾ ਕੇ ਘੁੰਮਾ, ਕੋਈ ਕਹਿੰਦਾ ਮੇਰੀ ਧੀ ਕਨੇਡਾ ਚੱਲੀ ਜਾਵੇ, ਕੋਈ ਨੀ ਕਹਿੰਦਾ ਸਰਕਾਰ ਵਾਲੀ ਗੱਲ ਕਹਿਣ ਲੱਗਿਆ ਜੀ। ਕੋਈ ਮਾਂ ਕਵੇ ਬਾਂਹ ਖਾਲੀ ਕਰਕੇ ਵੀ ਮੈਂ ਆਪਣੇ ਪੁੱਤ ਨੂੰ ਕਿਹਾ ਸੀ ਤੂੰ ਸਾਧ ਬਣ ਜੀ, ਇਹ ਇਹਨਾਂ ਮਾਪਿਆਂ ਦੇ ਜਿਗਰਾ ਹੈ ਵੀ ਤੂੰ ਪੁੱਤ ਸਾਧ ਹੀ ਹੋ ਜਾਓ ਸਾਰੇ ਤੁਸੀਂ, ਕਿਉਂਕਿ ਮਾਨਸ ਜਨਮ ਕਾ ਲਾਹਾ ਹੀ ਇਹ ਹੈ। ਮਿਲਿਆ ਰੱਬ ਮਿਲਿਆ।